Hi everyone, welcome again to my YouTube channel where I always be obsessed to share with you tips, tricks, strategies on the digital marketing. किस तरीके नाल digital marketing काम करती है ਅਸੀਂ ਆਪਣੇ clients ਦਾ data always be share with you ताकि ਤੁਹਾਡੀ ਇਸ ਤਰੀਕੇ ਨਾਲ help ਹੋ ਸਕੇ ਕਿ then whenever you taking a decision you can taking a decision confidently with the tips, tricks, strategy in social media digital marketing. I hope our videos will really help you out. In this video I will love to be share with you कि ਜਿਹੜੀ TikTok ਦੀ spark ad ਨਵਾਂ option ਆਇਆ TikTok ਦੇ ਵਿੱਚ and how you can use it. ਅਗਰ ਅਸੀਂ ਕੰਪੇਅਰ ਕਰੀਏ Facebook ਨੂੰ TikTok ਦੇ ਨਾਲ ਤਾਂ TikTok needs to be rectified. Lots of things needs to be changed and in their algorithm UI operation ਤੇ ਜਿੰਨੇ ਵੀ ਦੇ codings lots of stuff that needs to be changed and updated but TikTok slowly ਕਰ ਵੀ ਰਿਹਾ. अगर ਅਸੀਂ Facebook ਨਾਲ comparison ਕਰੀਏ Facebook is way advanced right now and have a lots of flexibility and options to target the audience. ਮੈਂ ਇੱਕ ਲਾਸਟ ਵੀਡੀਓ ਰਿਕਾਰਡ ਕੀਤੀ ਸੀਗੀ ਜਿਸ 'ਚ ਮੈਂ ਦੱਸਿਆ ਸੀਗਾ ਅਗਰ ਤੁਸੀਂ TikTok ਤੇ Facebook ਤੇ ਐਡਸ ਰਨ ਕਰਨ ਦੀ ਸੋਚ ਰਹੇ ਹੋ ਤਾਂ which platform really help you out. ਮੈਂ ਇੱਕ ਕਲਾਇੰਟ ਦੀ ਐਡ ਸੇਮ ਟਾਈਮ ਤੇ TikTok ਤੇ Facebook ਤੇ ਚਲਾ ਕੇ ਦੇਖੀ ਤੇ which platform give us a best result ਮੈਂ ਉਸ ਵੀਡੀਓ 'ਚ ਸ਼ੇਅਰ ਕੀਤਾ ਮੈਂ ਆਈ ਬਟਨ 'ਚ ਲਿੰਕ ਵੀ ਦੇ ਦਾਂਗਾ ਬਟ before we are watching this video ਉਹ ਵੀਡੀਓ ਜ਼ਰੂਰ ਦੇਖਿਓ really help you out ਕਿ ਕਿਸ ਤਰੀਕੇ ਨਾਲ ਕਿਹੜਾ ਪਲੇਟਫਾਰਮ ਤੁਹਾਨੂੰ ਚੂਜ਼ ਕਰਨਾ ਚਾਹੀਦਾ to run or to start your ads. But in this video I love to be share with you ਕਿ spark ads ਕਿਵੇਂ ਕੰਮ ਕਰਦੀਆਂ ਨੇ. ਜਿਵੇਂ ਕਿ ਤੁਸੀਂ ਸੋਸ਼ਲ ਮੀਡੀਆ ਐਡਸ ਜੇ ਤੁਸੀਂ ਨਹੀਂ ਰਨ ਕਰਦੇ ਸੀਗੇ ਤਾਂ ਉਸ 'ਚ ਸਾਡੇ ਕੋਲ ਇੱਕ ਆਪਸ਼ਨ ਹੁੰਦਾ ਸੀਗਾ use existing post ਦਾ ਅਸੀਂ ਉਹਨੂੰ ਯੂਜ਼ ਕਰ ਸਕਦੇ ਹਾਂ ਐਜ਼ ਐਨ ਐਡ. ਸੇਮ ਵੇ ਸਾਡੇ ਕੋਲ TikTok ਸਪਾਰਕ ਐਡ ਦਾ ਆਪਸ਼ਨ ਆਇਆ ਆ. ਸਪਾਰਕ ਐਡ ਦਾ ਮਤਲਬ TikTok ਦੇ ਉੱਤੇ ਕੋਈ ਵੀ ਅਸੀਂ ਵੀਡੀਓ ਪਬਲਿਸ਼ ਕੀਤੀ ਹੋਏਗੀ ਦੈਨ ਵੀ ਕੈਨ ਯੂਜ਼ ਦੈਟ ਵੀਡੀਓ ਐਜ਼ ਐਨ ਐਡ. ਪਹਿਲਾਂ ਕੀ ਹੁੰਦਾ ਸੀਗਾ ਫਰੋਮ ਦਾ ਫਸਟ ਡੇ ਜਦੋਂ TikTok ਨੇ when the TikTok ads run or launch in New Zealand ਅਸੀਂ from the first day ਆਪਣੇ clients ਲਈ ads run ਕਰ ਰਹੇ ਹਾਂ TikTok ਤੇ ਉਦੋਂ ਇਹ options ਨਹੀਂ ਸੀ ਹੁੰਦੇ. It takes a long time to create the all ads, all videos, all the ads in test then we will be find ਕਿ ਕਿਹੜੀ ad ਵਧੀਆ ਕੰਮ ਕਰ ਰਹੀ ਹੈ. But through Spark Ad it takes less time. ਬੜਾ easy process ਹੈ ਹੋ ਗਿਆ ਕਿ ਅਸੀਂ ਕਿੰਨੀ ਵੀ ads run ਕਰ ਸਕਦੇ ਹਾਂ up to 50 ads ਅਸੀਂ ਇੱਕ ਟਾਈਮ ਦੇ ਉੱਤੇ ਰਨ ਕਰ ਸਕਦੇ ਹਾਂ ਤੇ ਚੈੱਕ ਕਰ ਸਕਦੇ ਹਾਂ ਕਿ ਕਿਹੜੀ ਐਡ ਬੈਸਟ ਕੰਮ ਕਰ ਰਹੀ ਹੈ. ਬੇਸਿਕਲੀ ਅਸੀਂ ਰਨ ਕਰ ਸਕਦੇ ਹਾਂ. ਸੋ ਮਿਨੀਮਮ ਮੇਰੀ ਬੈਸਟ ਪ੍ਰੈਕਟਿਸ ਰਹਿੰਦੀ ਹੈ 4 ਤੋਂ 5 ਐਡ ਮਿਨੀਮਮ ਸਟਾਰਟ ਵਿਦ ਦਾ 4 ਤੋਂ 5 ਐਡਸ ਅਸੀਂ ਸਟਾਰਟ ਕਰਦੇ ਹਾਂ. ਬਟ ਅਗਰ ਤੁਸੀਂ ਸਪਾਰਕ ਐਡ ਯੂਜ਼ ਕਰ ਰਹੇ ਹੋ ਡੈਫੀਨੇਟਲੀ ਆਈ ਹਾਈਲੀ ਰეკਮੈਂਡ ਅਗਰ ਤੁਸੀਂ TikTok ਐਡ ਰਨ ਕਰ ਰਹੇ ਹੋ ਤਾਂ ਸਪਾਰਕ ਐਡ ਜ਼ਰੂਰ ਰਨ ਕਰੋ. ਇਟ ਗਿਵਸ ਯੂ ਅ ਫਲੈਕਸੀਬਿਲਿਟੀ ਟੂ ਰਨ ਯੋਰ ਟੇਕ ਯੋਰ ਆਲ ਦਾ ਵੀਡੀਓ ਜਿਹੜੀ ਤੁਸੀਂ ਆਪਣੇ TikTok ਅਕਾਊਂਟ 'ਤੇ ਪਾਈ ਹੋਏਗੀ ਤੇ ਐਡ ਰਨ ਐਜ਼ ਐਨ ਐਡ. officially ਜਾਂ ਇਨੀਸ਼ੀਅਲੀ ਇਹ ਟਰਨ ਆਫ ਹੁੰਦਾ ਆ ਯੂ ਨੀਡ ਟੂ ਬੀ ਟਰਨ ਔਨ ਇਟ ਤੇ ਤੁਹਾਡੇ ਕੋਲ ਦੋ ਆਪਸ਼ਨਸ ਆਉਣਗੇ ਯੂਜ਼ ਅਕਾਊਂਟ ਓਨਡ ਬਾਈ ਯੂ ਤੇ ਆਥੋਰਾਈਜ਼ਡ ਅਕਾਊਂਟ. ਅਗਰ ਤੁਸੀਂ ਆਪਣੇ ਕਲਾਇੰਟ ਲਈ ਐਡ ਰਨ ਕਰ ਰਹੇ ਹੋ ਦੈਨ ਯੂ ਮਸਟ ਨੀਡ ਟੂ ਬੀ ਆਥੋਰਾਈਜ਼ ਦੇਅਰ ਅਕਾਊਂਟ ਵਿਦ ਯੋਰ ਐਡ ਮੈਨੇਜਰ. ਇਟਸ ਅ ਰੀਅਲੀ ਸਿੰਪਲ ਪ੍ਰੋਸੈਸ. ਇਨ ਦ ਨੈਕਸਟ ਵੀਡੀਓ ਆਈ ਵਿਲ ਲਵ ਟੂ ਬੀ ਸ਼ੇਅਰ ਵਿਦ ਯੂ ਕਿ ਤੁਸੀਂ ਆਥੋਰਾਈਜ਼ ਕਿਵੇਂ ਕਰਨਾ. ਬਟ ਹੀਅਰ ਯੂ ਜਸਟ ਨੀਡ ਟੂ ਬੀ ਥਿੰਕ ਕਿ ਜਿਹੜੇ ਆਥੋਰਾਈਜ਼ਡ ਹੋ ਗਏ ਤੁਹਾਡੇ ਇੱਥੇ ਅਕਾਊਂਟ ਦੀ ਲਿਸਟ ਆ ਜਾਏਗੀ ਜਿੰਨੇ ਵੀ ਤੁਹਾਡੇ ਕਲਾਇੰਟਸ ਦੈਨ ਯੂ ਕੈਨ ਸਿਲੈਕਟ those account and you can access all the videos ਜਿਹੜੀ ਵੀ ਉਹਨਾਂ ਦੇ accounts ਤੇ ਪਈ ਹੋਏਗੀ then you can use it easily from there. I hope this really helps you out. ਅਗਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਪਲੀਜ਼ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਵੀਡੀਓ ਨੂੰ ਤੇ ਦੱਸਿਓ ਕਿ ਕਿਸ ਤਰੀਕੇ ਨਾਲ ਤੁਹਾਨੂੰ ਤੁਹਾਡੀ ਹੈਲਪ ਹੋਈ ਹੈ then it really help us a lot. I hope you will be get a valuable information from this. After consider agar tusi TikTok ad run karan di soch rahe ho to please consider the Spark ad. It's really helpful for you to run more than one ad and test it. I hope that really helps. Thank you so much for watching this video. Thank you.